स्वागत है दोस्तों तुहाडा अपना साझा पंजाब टीवी ते। मैं भुपिंदर सिंह सज्जन। दोस्तों मेरे नाल हैगे ने भाई सुखजीत सिंह जी खोसे। बहुत सारे सज्जन, बहुत सारे वीर ते भैणा कल भी मिले सके भाई प्रीत सिंह सैणी होरां दे जदों अंतम संस्कार किया गया उस मौके ते। उन्होंने कल भी आख्या ते उस तो पहला कमेंट भी करते रहे, बहुत सारे लोग फोन भी करते रहे कि सज्जन जी बहुत सारे पत्रकार हैगे ने जिन्हां ने प्रीत सैणी होरां दे बाबत गल की है भी उन्हां दी डैथ हो चुकी है। उन्हां बारे किसी ने किसी दिन उन्होंने इंटरव्यू भी की है भी तुसीं गल क्यों नहीं की। तो मैं कल भी उन्होंने बेनती की सी मिलकर भई भाई खोसे जी हो गए, भाई बलदेव सिंह वडाला जी हो गए, बाबा बख्शीश सिंह होर बहुत सारे जिहड़े सज्जन मित्र जिहड़े साथी करीबी हैगे आ उह पहले दिन तो लैके ते कल तक कल शाम तक लगातार प्रीत सिंह सैणी होरां दे उह घरे सीगे। तो सारी कार्रवाई जो भी हुंदी हैगी आपां समझ सकदे आ, अंदाजा ला सकते हुंदे भी किहनां हालातां दे विच सारा कुछ वापरिया हैगा। और वह जिहड़े हालात हैगे ने वह पता नहीं है हले तक भी की वापरिया, क्यों वापरिया, क्योंकि मैडिकल की रिपोर्ट आनी हले बाकी है। सो सारा कुछ बिल्कुल नाल विचर के जो तुम आप कर करवा रहे होवो तो थोड़े को उस वेले फिर इन्ना समा नहीं हुंदा हैगा कि तुम स्टूडियो जाओ और जाके फिर तुम इंटरव्यू करो। अज राती वेले हुए सके, अज समा लगा हैगा तो अज गल करांगे जिहड़ियां खास महत्वपूर्ण गल्लां करन वास्ते दर्शको अज तुहाडे रूबरू होए ना जी। उचेचे तौर पर भाई सुखजीत सिंह खोसे जी नाल लैके आया, बहुत ही ज़्यादा अहम ने और बहुत ही ज़्यादा ध्यान मंगदियां ने। कौन नहीं चाहता हैगा, किहड़ा सज्जन मित्र, किहड़ा रिश्तेदार नहीं चाहता हुंदा कि साडा प्यारा जिहड़ा साथों विछड़ गया उहदी मौत दा कारण की है भी उह सानू पता लगना चाहिए। हर कोई चाहता हुंदा, लेकिन जिन्ना चिर पता ना होवे, जिन्ना चिर सारी जांच पड़ताल सामने ना आवे, उन्ना चिर मैनू यह लगता हैगा कि सानू पत्रकारां नू अफवाहां भी उड़ाउण दा कोई हक नहीं हैगा। पत्रकारां नू ही नहीं, किसी नू भी नहीं चाहिए हैगा, क्योंकि हले गर्भ दे विच हैगा, समय दे गर्भ दे विच आ सारा कुछ। तो एक चैनल हैगा उहदे मैं वेख रहा सीगा घुमदी घुमाउंदी वीडियो साडे कोल आई हैगी, भाई खोसा जी की कॉल आई सी, कहिंदे कि उह वीडियो घुमदी घुमाउंदी आई आ ते इहनू देखो। आपां जदों उहनू देखिया सुणिया उहदे विच इक कोई वीर हैगे ने उह इल्जामबाजी कर रहे हैं परिवार दे ही किसी मैंबर दे बारे, उहदे बारे गल्लबात आपां करांगे। भाई खोसे जी क्योंकि पुलिस दे टच विच वी सीगे, पुलिस अफसरां दे नाल भी भाई खोसे जी की गलबात हो रही है इनवैसटीगेशन के संबंध में, तो डॉक्टर्स के संपर्क में भी सके। तो भाई खोसा जी नाल गलबात करदे आ, भाई खोसा जी का पहला करदे आ स्वागत। भाई खोसे जी स्वागत है तुहाडा, वाहिगुरू जी का खालसा वाहिगुरू जी की फतेह। वाहिगुरू जी का खालसा वाहिगुरू जी की फतेह जी। भाई खोसा जी सब तो पहला मैनूं लगदा कि आपां गल उह करांगे पर थोड़ा जिहा ना मेरा चित करदा हैगा कि प्रीत सैणी क्योंकि निधड़क सीगा, बेबाकी दे नाल गल करदा सीगा, और जिहड़े श्रोमणी गुरुद्वारा प्रबंधक कमेटी के अंदर निघार आ गए सीगे जां होर पंथक जथेबंदियां दे विच, और इस तों इलावा उहदे बारे गल करदा सीगा। इस तों इलावा उह खालसा राज वेखण दा भी एक हामी सीगा, है ना जी। हालांकि कई बार साडे अपने च बड़ियां कमियां हुंदियां ने पर साडी तमन्ना कई बार बड़ी ज़्यादा प्रबल हुंदी है कि असीं बहुत कुछ चंगा चंगा देखना चाहुंदे आ। तुसीं भी बहुत लागे रहे, आपां भी बहुत लागे रहे हैं, थोड़ी जी प्रीत सैणी बारे गलबात पहला कर लईए जी। देखो जी हुण जिहड़ी तुसीं भूमिका च गल कीती आ वी प्रीत सिंह सैणी जी पत्रकार होण दे नाल नाल पत्रकार तां उह है ही सी जी, उह इक चंगा सज्जण भी सी जी, चंगा मित्र प्यारा भी सी जी, ओ संस्कारी आदमी सी। मैं अपने जिन्नी क जिंदगी दे विच मैं ओदी जिंदगी दे विच मैं उहदे नाल विचरिया, तुसीं विचरिया जी। सब तो वड्डी जिहड़ी चंगी गल ओदे विच वेखण नूं मिली आ, चलो हर इंसान दा बोलण दा लहजा अल्फाज अल्फाजां नाल सहमत असहमत इह गल्लां वक्खरियां ने, परंतु ओ आदमी दिल दा साफ सी, मूंह ते सच कहण दी हिम्मत रखदा सी, अगले पन्ने भावें कोई भी होवे जी जी। मेरा ख्याल उहने गुरु नानक साहब दी इस पंक्ति नूं बहुत ज्यादा दिल च वसाया होया सी, राजे शी मुकदम कुत्ते जी। मतलब ਉਹ ਇਨਸਾਨ ਜਿੱਥੇ ਜਿੱਥੇ ਆਪਣੀ ਜਰਨਲਿਸਟ ਦੀ ਫੀਲਡ ਵਿੱਚ ਬਾ ਕਮਾਲ ਉਹ ਕੰਮ ਕਰਦਾ ਸੀ, ਬਬਾਕੀ ਦੇ ਨਾਲ ਗੁਰੂ ਰਾਮਦਾਸ ਦੇ ਘਰ ਵਿੱਚ ਜਿੰਨੀਆਂ ਕੁਰੀਤੀਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧ ਵਿੱਚ ਜਿੰਨੀਆਂ ਕੁਰੀਤੀਆਂ ਉਹਨੂੰ ਜਿੰਨਾ ਹੌਸਲੇ ਨਾਲ ਤੇ ਜਿੰਨੀ ਨਿਡਰਤਾ ਦੇ ਨਾਲ ਪੇਸ਼ ਕੀਤਾ ਉਹ ਉਹਦੀ ਆਪਣੀ ਮਿਸਾਲ ਆਪ ਆ, ਉਹਦੇ ਕੋਈ ਦੂਜੀ ਨਹੀਂ ਜੀ। ਉੱਥੇ ਨਾਲ ਨਾਲ ਉਹ ਚੰਗਾ ਇਨਸਾਨ, ਮੈਂ ਤਾਂ ਕਿਹਾ ਕਿ ਉਹ ਜਿੱਥੇ ਵੀ ਮੰਨ ਲਓ ਧਰਨੇ 'ਚ ਗਿਆ, ਮਜ਼ਾਰੇ 'ਚ ਗਿਆ, ਕਿਸੇ ਗਰੀਬ ਦੇ ਘਰ ਗਿਆ, ਮੈਂ ਉਸ ਆਦਮੀ ਨੂੰ ਹੱਥੋਂ ਦੇਂਦੇ ਦੇਖਿਆ ਜੀ ਜੀ।
ਲੈਂਦਾ ਨਹੀਂ ਸੀ। ਜੇ ਜੀ ਕਿਸੇ ਵਾਹ ਸੱਜਣ ਦੇ ਕੋਲ ਵੀ ਆ ਗਿਆ ਬੈਠ ਗਿਆ ਤੇ ਉੱਥੇ ਵੀ ਉਹਦੇ ਮਨ 'ਚ ਹੁੰਦੀ ਸੀ, ਮੰਨ ਲਓ ਕੋਈ ਦੋ ਸੱਜਣ ਮਿੱਤਰ ਜਾਂ 4-6 ਮਿੱਤਰ ਆਪਾਂ ਇਕੱਠੇ ਬੈਠ ਗਏ ਹਾਂ ਕਿਤੇ, ਮੰਨ ਲਓ ਰਸਤੇ 'ਚ ਹੀ ਤੁਰੇ ਜਾਂਦੇ ਹਾਂ, ਹੋਟਲ 'ਚ ਬੈਠ ਗਏ ਹਾਂ, ਕਿਤੇ ਰੈਸਟੋਰੈਂਟ ਤੇ ਬੈਠ ਗਏ ਹਾਂ ਜਾਂ ਕਿਤੇ ਵੀ ਬੈਠ ਗਏ ਹਾਂ, ਉੱਥੇ ਉਹਦੀ ਫਸਟ ਪ੍ਰਾਇਓਰਟੀ ਇਹ ਹੁੰਦੀ ਸੀ ਕਿ ਕੋਈ ਉੱਠ ਕੇ ਜਲਦੀ ਦੇ ਨਾਲ ਉੱਥੇ ਬਿੱਲ ਪੇ ਨਾ ਕਰ ਦੇਵੇ, ਮੈਂ ਕਰਨਾ, ਬਿਲਕੁਲ ਇਦਾਂ ਇਦਾਂ ਹੀ ਹਾਂਜੀ ਇਦਾਂ ਮੈਂ ਕਰਨਾ ਹੈ ਜੀ। ਔਰ ਹਰ ਇੱਕ ਦੇ ਨਾਲ ਅਪਣੱਤ ਸੀ ਤੇ ਫੇਰ ਉਹਦੇ ਨਾਲ ਗੁੱਸਾ ਵੀ ਕਰ ਲੈਂਦਾ ਸੀ ਜੀ ਜੀ, ਕਿਉਂਕਿ ਗੁੱਸਾ ਆਪਣਿਆਂ ਤੇ ਹੁੰਦਾ, ਦੂਜਿਆਂ ਤੇ ਨਹੀਂ ਹੁੰਦਾ ਜੀ ਜੀ। ਔਰ ਉਹ ਹਰ ਇੱਕ ਨੂੰ ਆਪਣਾ ਤੇ ਖਾਲਸਾ ਰਾਜ ਦੀ ਤੜਫ ਉਹਦੇ ਅੰਦਰ ਕੁੱਟ ਕੁੱਟ ਕੇ ਭਰੀ ਹੋਈ ਸੀ। ਮੈਨੂੰ ਲੱਗਦਾ ਕਿ ਉਹਨੇ ਗੁਰੂ ਨਾਨਕ ਸਾਹਿਬ ਦੇ ਘਰ ਤੋਂ ਇਹ ਵੀ ਗੱਲ ਜਿਹੜੀ ਸੁਣਦੇ ਆ ਨਾ ਅਸੀਂ ਰੋਜ਼, ਮੇਰੇ ਵਰਗਾ ਤੇ ਸੁਣ ਕੇ ਸ਼ਾਇਦ ਭੁਲਾ ਜਾਂਦਾ ਵਾ ਵੀ ਰਾਜ ਕਰੇਗਾ ਖਾਲਸਾ ਆਕੀ ਰਹੇ ਨਾ ਕੋਏ, ਖੁਆਰ ਹੋਏ ਸਭ ਮਿਲੇਗੇ ਬੱਚੇ ਚਰਨ ਜੋ ਹੋਏ, ਇਸ ਗੱਲ ਨੂੰ ਵੀ ਉਹਨੇ ਚੰਗੀ ਤਰ੍ਹਾਂ ਦ੍ਰਿੜ ਕੀਤਾ ਹੋਇਆ ਸੀ ਖਾਲਸਾ ਰਾਜ ਦੀ ਗੱਲ। ਤੇ ਫਿਰ ਭਾਈ ਘਨੱਈਏ ਦੀ ਸੋਚ ਵੀ ਉਸ ਇਨਸਾਨ ਦੇ ਅੰਦਰ ਕੁੱਟ ਕੁੱਟ ਕੇ ਭਰੀ ਹੋਈ ਸੀ, 2-4-5 ਥਾਵਾਂ ਦੇ ਉੱਤੇ ਮੇਰੇ ਰਾਹੀਂ ਵੀ ਉਹਨੇ ਮਾਇਆ ਭੇਜ ਕੇ ਤੇ ਗਰੀਬਾਂ ਦੀ ਮਦਦ, ਕਿਸੇ ਦੇ ਕੋਠੇ ਦੀ ਛੱਤ ਪਵਾਤੀ, ਕਿਸੇ ਨੂੰ ਮਕਾਨ ਨਵਾਂ ਲਿਆਤਾ, ਕੋਈ ਬਿਮਾਰ ਨਵਾਂ ਬਣਵਾਤਾ ਸੋਰੀ ਕਿਸੇ ਨੂੰ ਮਕਾਨ, ਮਤਲਬ ਏਦਾਂ। ਔਰ ਉਹਦੇ ਵਿੱਚ ਇਹ ਵੀ ਗੱਲ ਆ ਵੀ ਉਹਨੇ ਕੋਈ ਏਦਾਂ ਦਾ NGO ਵੀ ਨਹੀਂ ਸੀ ਖੜਾ ਕੀਤਾ ਜੀ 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 ਵਕਤ ਵੀ ਐਵੇਂ ਜਿੱਦਾਂ ਅੱਜ ਕੱਲ ਦੁਨੀਆਂ ਦੇ ਉੱਤੇ ਚੱਲਦੀ ਗੱਲ ਵੀ ਲਓ ਜੀ 2 ਲੱਖ ਇਕੱਠਾ ਕਰੋ ਤੇ 50,000 ਲਾਓ, 5 ਲੱਖ ਇਕੱਠਾ ਕਰੋ ਤੇ 1 ਲੱਖ ਲਾਓ, 4 ਆਪਣੇ ਪੇਟੇ, ਏਦਾਂ ਦਾ ਵੀ ਕੁਛ ਨਹੀਂ ਸੀ ਕੀਤਾ ਹੋਇਆ ਜੀ ਜੀ। ਪਾਰਦਰਸ਼ੀ ਤਰੀਕੇ ਨਾਲ ਉਹਦੇ ਤੇ ਸੰਗਤ ਫੇਥ ਕਰਦੀ ਸੀ ਜੀ। ਉਹ ਕੋਈ ਏਦਾਂ ਦੀ ਕਦੇ ਉਹਨੇ ਉਹ ਵੀਡੀਓ ਬਣਾ ਕੇ ਮੇਰਾ ਖਿਆਲ ਨਹੀਂ ਸੀ ਉਹ ਕਰਦਾ ਜੀ ਸੰਗਤ ਜੀ ਏਦਾਂ ਉਦਾਂ ਏਦਾਂ, ਜਿੱਦਾਂ ਅੱਜ ਕੱਲ ਜਿਵੇਂ ਟ੍ਰੈਂਡ ਚੱਲਦਾ, ਜਿਵੇਂ ਕੁਛ ਕੁਛ ਲੋਕ ਕਰਦੇ ਆ, ਮੈਂ ਕਿਸੇ ਦੇ ਉੱਤੇ ਟੀਕਾ ਟਿੱਪਣੀ ਨਹੀਂ ਕਰਦਾ, ਹੋਰ ਬਹੁਤੇ ਲੋਕ ਕਰਦੇ ਥੋੜਾ ਤੇ ਦਿਖਾਵਾ ਜ਼ਿਆਦਾ ਕਰਦੇ, ਉਹ ਜ਼ਿਆਦਾ ਕਰਕੇ ਵੀ ਦਿਖਾਵਾ ਨਾ ਕਰਨ ਵਿੱਚ ਹੀ ਆਪਣੀ ਸੇਵਾ ਨੂੰ ਬਿਹਤਰ ਸਮਝਦਾ ਸੀਗਾ। ਹਾਂਜੀ ਆਪਣੀ ਫੀਲਡ ਵਿੱਚ ਉਹ ਆਪਣੀ ਮਿਸਾਲ ਆਪ ਸੀ, ਕਿਉਂਕਿ ਵੇਖੋ ਤੁਸੀਂ ਸੱਜਣ ਜੀ ਤੁਸੀਂ ਵੀ ਬੜੇ ਵਧੀਆ ਤਰੀਕੇ ਦੇ ਨਾਲ ਸਿੱਖ ਰਾਜ ਦੀ ਖਾਲਸਾ ਰਾਜ ਦੀ ਗੱਲ ਕਰਦੇ ਹੋ, ਪੰਜਾਬ ਦੇ ਉੱਤੇ ਜਿਹੜਾ ਜ਼ੁਲਮ ਹੋ ਰਿਹਾ, ਸਿੱਖੀ ਦੇ ਉੱਤੇ ਜਿਹੜਾ ਜ਼ੁਲਮ ਹੋ ਰਿਹਾ, ਜਿਹੜਾ ਸਿੱਖਾਂ ਦੇ ਨਾਲ ਵਧੀਕੀਆਂ ਹੋ ਰਹੀਆਂ, ਤੁਸੀਂ ਆਪਣੀ ਤੁਹਾਨੂੰ ਪਰਮਾਤਮਾ ਨੇ ਆਪਣੀ ਸ਼ੈਲੀ ਦਿੱਤੀ ਹੋਈ ਆ, ਪਰੰਤੂ ਪ੍ਰੀਤ ਸਿੰਘ ਸੈਣੀ ਦੀ ਆਪਣੀ ਸ਼ੈਲੀ ਸੀ ਜੀ। ਉਹਦਾ ਜਿਹੜਾ ਜਾਣ ਦਾ ਵਿਛੋੜਾ ਆ ਨਾ ਉਹ ਬੜਾ ਅਸਹਿ ਆ ਜੀ, ਮਤਲਬ ਸਭਨਾ ਮਰਨਾ ਆਇਆ ਵਿਛੋੜਾ ਸਭਨਾ ਜੀ ਵਾਕ। ਇਹ ਜੋਪ ਜੋ ਸੋ ਬਿਨਸੈ ਪਰੋ ਆਜ ਕੇ ਕਾਲ, ਨਾਨਕ ਹਰ ਗੁਣ ਗਾਏ ਲੈ ਛਾੜ ਸਕਲ ਜੰਜਾਲ, ਜਾਣਾ ਸਾਰਿਆਂ ਨੇ ਆ ਜੀ ਜੀ, ਪਰ ਕੁਝ ਸੱਜਣ ਜ਼ਿੰਦਗੀ ਚੋਂ ਜਦੋਂ ਤੁਰ ਜਾਂਦੇ ਨੇ, ਕਿਉਂਕਿ ਹਿਲਤੀ ਨੌਜਵਾਨ ਸੀ, ਡੋਲ ਡੀਲ ਸੀ ਜੀ ਜੀ, ਮੇਰੇ ਕੋਲ ਕੁਛ ਥੋੜਾ ਜਿਹਾ ਪਿਛਲੇ ਦਿਨਾਂ ਚ ਉਹਦੇ ਤੇ ਜਦੋਂ SGPC ਨੇ ਪਰਚੇ ਪੁਰਚੇ ਕਰਾ ਤੇ ਥੋੜਾ ਜਿਹਾ ਬੰਦਾ ਡਿਸਟਰਬ ਹੁੰਦਾ, ਬੇਲਾ ਬੂਲਾ ਰੋਕਦੇ ਸੀ, ਮੇਰੇ ਕੋਲ ਇੱਥੇ ਮੇਰੇ ਲਾਗੇ ਤਾਗੇ ਹੀ ਚਲੋ ਉਹਦਾ ਪ੍ਰਬੰਧ ਕੀਤਾ ਹੋਇਆ ਸੀਗਾ, ਤੇ ਮੈਂ ਵੇਖਿਆ ਕਿ ਉਹ ਨੌਜਵਾਨ ਦੇ ਵਿੱਚ ਕੋਈ ਆਲਸ ਨਹੀਂ ਸੀਗੀ, ਪੂਰਾ ਆਪਣਾ ਆਪਣਾ ਵਰਕਆਊਟ ਕਰਨਾ ਸਾਰਾ ਬੜਾ ਵਧੀਆ ਤਰੀਕੇ ਦੇ ਨਾਲ, ਸਰੀਰ ਦੀ ਸੰਭਾਲ, ਕੱਪੜਾ ਲੱਤਾ, ਖਾਣਾ ਪੀਣਾ, ਉਸ ਬੰਦੇ ਨੂੰ ਆਯੁਰਵੈਦਿਕ ਦਾ ਵੀ ਤਕੜਾ ਗਿਆਨ ਸੀਗਾ ਕਿ ਦੁੱਧ ਪੀਣ ਤੋਂ, ਦਹੀਂ ਖਾਣ ਤੋਂ ਬਾਅਦ ਦੁੱਧ ਨਹੀਂ ਪੀਣਾ, ਵਾਕਈ ਵਾਕਈ ਖੀਰੇ ਖਾਣ ਤੋਂ ਬਾਅਦ ਆਹ ਚੀਜ਼ ਨਹੀਂ ਖਾਣੀ, ਮੂਲੀਆਂ ਖਾਣ ਤੋਂ ਬਾਅਦ ਆਹ ਨਹੀਂ ਕਰਨਾ, ਮਤਲਬ ਲੱਸੀ ਪੀਣ ਤੋਂ ਬਾਅਦ ਇਹ ਨਹੀਂ ਹੋਣਾ ਚਾਹੀਦਾ, ਖਾਣਾ ਖਾਣ ਤੋਂ ਬਾਅਦ ਇੱਕਦਮ ਲੇਟਣਾ ਨਹੀਂ ਹੈ, ਕਿੱਦਾਂ ਮਤਲਬ ਕਾਫੀ ਕੁਝ ਉਹਦੇ ਤਜਰਬੇ ਸੀ। ਔਰ ਜਿੱਥੇ ਜਿੱਥੇ ਉਹ ਇੱਕ ਤਰ੍ਹਾਂ ਵੈਦ ਦੀ ਦੁਕਾਨ ਸੀ, ਚੱਲਦੀ ਫਿਰਦੀ ਵੈਦ ਦੀ ਦੁਕਾਨ ਸੀ ਵਾਕਈ, ਕਈ ਵਾਰੀ ਆਪਾਂ ਵੀ ਸਲਾਹ ਲੈ ਲਈ ਸੀ। ਹਾਂਜੀ ਜਿੱਥੇ ਜਿੱਥੇ ਉਹ ਇੱਕ ਜਰਨਲਿਸਟ ਸੀ ਉੱਥੇ ਉੱਥੇ ਚੰਗਾ ਇੱਕ ਨਰੋਏ ਸਮਾਜ ਦਾ ਇੱਕ ਸਿਖਿਆਰਥੀ, ਸਿਹਤ ਸੰਭਾਲ ਦਾ ਵੀ ਉਹ ਵਿਦਿਆਰਥੀ ਸੀ ਜੀ। ਹੁਣ ਅੱਜ ਵੀ ਆਪਾਂ ਘਰ ਗਏ ਹਾਂ, ਉਹਦਾ ਜਿਹੜਾ ਓਨੀ ਸਹੀ ਤਰੀਕੇ ਦੇ ਨਾਲ ਕਿਚਨ ਦੀ ਰਸੋਈ ਦੀ ਸੰਭਾਲ ਬੀਬੀਆਂ ਵੀ ਨਹੀਂ ਕਰ ਪਾਉਂਦੀਆਂ ਹੋਣਗੀਆਂ, ਜਿੰਨੀ ਬਾ ਕਮਾਲ ਤਰੀਕੇ ਦੇ ਨਾਲ ਉਹਨੇ ਆਪਣੀ ਕਿਚਨ ਨੂੰ ਸਜਾ ਕੇ ਰੱਖਿਆ ਹੋਇਆ ਸੀ। ਹਾਂਜੀ ਵਾਕਈ ਉਹਦੀ ਉਹਦਾ ਜਿਹੜਾ ਉੱਥੇ ਫਰਿੱਜ ਆ ਜਾਂ ਉਹਦਾ ਉੱਥੇ ਦਾ
रसोई का समान संभाल लैंदा, पिछले जयपुर तो गया, मतलब ओनू पुरातन चीजा लियाउण दा शौक सी, पुरातन चीजा रखण दा शौक सी, पुरातन निशान साहब कट्ठे करने और जिथे जाना दो चार निशान साहब अगले नू दे के आउणे, कहना कि आया खालसे दा असली निशान साहब, असली निशान आ स्टेज ते निकल बोलना, हां जी आ आ श्री साहब दा मुंह एदा होना चाहिदा, ए ए असली निशान साहब आ, एदा करके कि मतलब बहुत सारे गुणा दे नाल भरपूर सीगा प्रीत सिंह सैणी। हाँ जिथे गुण होंगे उथे अवगुण भी हो जाने सुभाव क्या, पर महाराज कहते सांझ करीजे गुणा केरी, सानू गुणा की सांझ करनी चाहिए, पर हुण जिहड़ियां गल्लां उहदे शरीर छड्डण तो बाद हो रही है जिहड़ी तुसीं गल पहले दिन जिदन यह सारा भाणा वापरिया है उदन भी उन्हें अपने सोहरा साहब फोन किया है, बकायदा सोहरा साहब फोन किया है, मैं कहना भाई आए है उन्होंने अपनी सिस्टर जी घर के उपर ही रही है, मतलब कि सोहरा साहब फोन किया उन्हें, फिर भी सिस्टर वा चलो लड़की आ उन्हें उन्होंने फोन किया भी वो आने मैं हॉस्पिटल लैके जाएंगे, मतलब इस गल तो यह लगता है कि कितना फेथ कर दूंगा, बट हूँ अज उस सोहरा साहब के उपर उंगल चुकी जा रही है। ठीक है मैं कहना भी खदशा हरेक के उपर कई बार जिन्ना चर सामने आते नहीं हैगी सच्चाई उन्ना चर ये लगता ही रहा है, पर बिना किसी तथ्य या सबूत के आधार के उपर गल करनी जिवें आ की गई हैगी किसी सज्जन के वलों बारे की कहना चाहते हो जी। देखो जी जेड़ी सोहरे ते जवाई दा रिश्ता है ना जी, ए बड़ा ही संसार विच सत्कारत रिश्ता है जी जी, स्याणे कहंदे आ धी दे के पुत लईदा आ ते पुत दे के धी लईदी आ, भाव के जेड़ा पुत हुंदा आ ओह उदों सोहरियां दा हो जांदा आ ते जेड़ी धी आ ओह पुत दे मापिआं दी हो जांदी आ जी, वाकई इदां दा रिश्ता आ जी। और मैं देखा आ कि जदों रूपोशी के दौरान भी अपने सोहरा साहब न ही घर छड़ के आया होया सी, हाँ जी ओ अपने सोहरे दे नाल जो फोन ते इत्थे मेरे कोल गलबात करदा मैं देखा आ, अगे पिछे भी ओ सोहरे दे नाल अपने मित्र वांगू गल करदा सी, दोस्तां हाँ वांगू गल करदा सी, हाँ जी ऐदे सोहरे दे नाल उहदा बहुत प्रेम सी, हाँ जी हाँ जी, जे पिछले दिन अपना जयपुर गया या राजस्थान गया या राजस्थान दे जयपुर गया जा किधर गया, राजस्थान गया सी ओ भी कईयां नूं पता ही नहीं हैगा कि की करन गया सी, कोई कुछ कही जांदा कोई कुछ कहिंदा, उत्थे किसे बजुर्ग को पुरातन पोथियां सी, बजुर्ग ने उहनूं कहा देखो कुदरत दे रंग न्यारे आ, बजुर्ग उहनूं कह रहा कि प्रीत सिंह सैणी पंथ दी इमानत मेरे को पई आ, मेरी उम्र दा कोई पता नहीं पुरातन पोथियां ने तुसी मेरे को ले जाओ ले जाओ, हाँ जी हुण बजुर्ग तां हजे भी महाराज की कृपा ना होगा तो पोथियां लैके आने वाला फते बुला गया दुनिया तो, हुण जदों मेरे कहने तो महाराज राजस्थान जाता है तो उदन भी सोहरा साहब नूं घर छड्ड के जाता है, हाँ जी फिर जिदन यह भाणा वापरदा 3 बजे वह गल करदा आ, उहदे फोन डिटेल भी वेखी आ कॉल डिटेल 3 बजे पहला हुण करदा 3:30 बजे 3 बजे वह गल करदा जिदा नॉर्मली भी किवें आ बापू किवें आ ठीक आ परिवार ठीक है चढ़दी कला चो सारे ठीक ठाक आ, हुण 3:30 दे करीब वह फिर उहनूं फोन करदा आ कि मेरी तबीयत नहीं ठीक, हाँ जी हुण उहदे नाल दे जम्मी भैण उपर आ कोठे ते जी, हो सकदा उहने कहा होवे कि मैं अपनी भैण नूं डिस्टर्ब ना तंग करां भी चलो सोहरा आऊगा फटाफट मैनूं लै जाऊंगा जी जी, हुण सोहरा आउंदा आ उह गल इक इहदे विच इह होगी कि उहनूं विचारे नूं गड्डी नहीं चलाउणी आउंदी, हाँ जी उह आए आण के उहनूं चुक्किआ उहनूं हॉस्पिटल लै गए गया, हॉस्पिटल वाले ने डैड करार दित्ता आ, चलो मैं कोई सोहरे की तरफदारी नहीं करदा मैं दूजे पासे आ जाणा हुण जी, मौत दे की कारण आ सज्जण जी, तुसीं भी पहले दिन तो उत्थों आ तुहाडे नाल बख्शीश सिंह हुणी गए आ, आपां भी गए हाँ भाई बलदेव सिंह वडाला हुणी भी गए आ, होर भी सज्जण आए आ, परिवार भी आया, होर स्नेही आए आ, उहदे स्टूडेंट भी आए आ, उहदे सीनियर भी आए आ, सारिआं दा इही इक चिंता आ, सारिआं दी इक चिंता आ कि उहदे मौत दा कारण की आ, पता लगे जी
मतलब अचंभा लग्या कि एडा डील डोल नौजवान एकदम जी हुण उहनू सही तरीके दे नाल उहदी पुष्टि करन वास्ते जी मेडिकल रिपोर्ट दा होना जरूरी है। जी इन्वेस्टिगेशन मेडिकल वाले पासे होनी जरूरी है, जेड़ी दूजी क्रिमिनल दी इन्वेस्टिगेशन है पुलिस ने करनी है। जी चलो जेड़े जेड़े खदशे हैगे असीं अज भी सोशल मीडिया ते वो नहीं जाहर करने, इन्वेस्टिगेशन प्रभावित हो जाती है। कई बार जेड़ा दोषी आ जे किसी ने कोई कारा कीता ते वो अपना प्रबंध करना शुरू कर देंदा है। हाँ जी हुण जेड़े वीर बहुत दूर बैठे चबारे तो खड़े होके इट्टा मार ले थले, चबारे तो भाव विदेश तो खड़े इंडिया वाल नू पंजाब वाल नू वो इट्टा सट रहे हैं, जी मतलब कि क्योंकि वो तो चबारे ते बैठे उन्होंने तो कोई असर ही नहीं होना होंदा। वो ये गल कर रहे हैं भी बड़ा उहदे विच मैनू ये लगता कि सिर्फ ते सिर्फ आपदी टीआरपी वधाउण वास्ते करते सनसनीखेज खुलासे, आ गया मौत दा सच सामने, होर कोई नहीं, सौरा ही कातल निकलिया, श्रोमणी कमेटी कोलो लै लै पैसे देती जहर जी। और इन्नी गल हाँ आ जिहड़ी तुसीं गल करके हटे ना, बिल्कुल इदां कह देना इदां भी जहर दे दित्ती, सौरे दा जिक्र कर देना और श्रोमणी गुरुद्वारा प्रबंधक कमेटी दे उपर सीधे सीधे इल्जाम ला देने कि श्रोमणी कमेटी ने पैसे दिते ते उहने पैसे लै ले। मतलब एक हुंदा बंदा शंका जाहर करनी कि मैनू शक जा पैंदा है भाई इदां इदां ना कितें हो गई होवे, एक हुंदा सारा कुछ सीधा कह देना। तो मैं ये समझदा हैगा एक पत्रकार होने के नाते भी भाई जे ये सारा कुछ पता हैगा तो फिर जिहड़ी इन्वेस्टिगेशन टीम है पुलिस की उहनू देना चाहिए हैगा सारा कुछ उहनां नू जिहड़ा कोई गल कर रहा हैगा। जे हुण इत्थे गल भी आ सकदी है कईआं दे मन च इह गल घुमदी होऊगी कि इत्थे जिहड़ी रिपोर्ट आउणी हैगी उह भी सरकार ने जनतक करनी हैगी, सरकार की पता की लिख देवे, सरकार ते भरोसा नहीं हैगा। पर जिहड़ा बंदा गल कर रहा जे भाई खुश जी तुसीं मोहरे हैगे आ नाल डॉक्टरां दी गल कर रहे हो, पुलिस ऑफिसर दे नाल भी तुहाडी गल हुंदी आ, परिवार दे नाल गल हुंदी आ, जां कोई होर भी जिहड़े सज्जण बाबा बख्श जां जिहड़े जिहड़े भी सज्जण हैगे आ, तो उह सज्जण कोई होर बंदे चुण लैण जिन्हां दे उप्पर उस सज्जण नूं भरोसा होवे, उहनां नूं सारे तत्थ ते सबूत दे देण भई आह देखो भी मेरे को तत्थ ते सबूत हैगे आ भी श्रोमणी कमेटी ने पैसे देते। मैनूं लगदा कि बेबुनियाद जिहा लगदा कुछ इदां, एक पत्रकार होण दे नाते मैनूं भी इदां फील जिहा हुंदा भी नहीं नहीं हुण तुहाडी गल शुरू हो गई सी, मैं तुहानूं दसदा ना कि जे तां कल्ला टीआरपी वधाउण वास्ते शगूफा छड्या ते नहायत माड़ी हरकत आ जी, किसे परिवार दा जी चलिया जाणा ते असीं उहदे दुखां विच वाधा कर रहे हां जी, परिवार दे उपर ही हां जी इल्जाम जी, मतलब असीं और मैं कहिंदा इह सोची समझी चा साजिश दा हिस्सा हो सकदा है कि सहुरा परिवार ते प्रीत सैणी दे परिवार नूं लड़ा दित्ता जावे आपस विच जी, असली दोषी जिहड़ा हैगा उह इस लड़ाई विचों बादस्तूर बरी हो जावे जी, ऐदां भी हो सकदा। और दूजी गल जे उस सज्जण कोल जिहड़ा इन्नी ज्यादा सुहिरदता दे नाल रौला पा रहा है उच्ची उच्ची जी जी ते उह पुलिस दीआं वैबसाइट हैगीआं सरकार दीआं पंजाब गवर्नमेंट दी पुलिस दीआं पंजाब गवर्नमेंट दीआं वैबसाइट्स हैगीआं, जे उहनूं भरोसा आ ते उह पुलिस नूं उह सबूत सबमिट कर देवे, जे उहनूं पुलिस ते नहीं भरोसा ते उह हुण इन्ने वी नां लै देवे वी फलाने फलाने बंदे ते मैनूं यकीन नहीं ते पंजाब दे इहनां बंदिआं ते मैनूं यकीन आ ते मेरे कोल प्रूफ हैगे आ मैं दिन्ना, और असीं उस शख्स नाल वादा करदे आ वी उह सबूत देवे परचा असीं करा देंगे ते पर जे उहदे कोल कुछ ना होया ते फिर उहदे ते वी कारवाई करनी बणदी, क्योंकि इसे ही बंदे ने मैनूं लगदा कि पहलां कहा सीगा कि इह जिहड़ी मौत हैगी प्रीत सैणी दी एक्सीडेंट करवाता किसी ने जी, ਇਦਾਂ ਦੀਆਂ ਗੱਲਾਂ ਵੀ ਇਦਾਂ ਦੇ ਬੰਦਿਆਂ ਨੇ ਉੱਡਾਈਆਂ ਸੀ, ਇਹਦੇ ਨਾਲ ਦਿਆਂ ਨੇ ਕੁਝ ਪੋਸਟਾਂ ਵੀ ਪਾਤੀਆਂ, ਚੰਗੇ ਚੰਗੇ ਵਧੀਆ ਵਧੀਆ ਲਿਖਣ ਵਾਲਿਆਂ ਨੇ ਵੀ ਇਹ ਗੱਲਾਂ ਕਰਤੀਆਂ। ਦੇਖੋ ਯਾਰ ਕਿਸੇ ਦੇ ਚਲੇ ਜਾਣ ਤੇ ਕਿਸੇ ਦਾ ਜਵਾਨ ਪੁੱਤ ਦਾ ਚਲੇ ਜਾਣਾ ਮਾਪਿਆਂ ਲਈ ਕਿੱਡਾ ਦੁੱਖ ਹੁੰਦਾ, ਵਾਕਈ ਤੇ ਕਿਸੇ ਦੇ ਧੀ ਦਾ ਰੰਡੀ ਹੋ ਜਾਣਾ ਉਸ ਪਰਿਵਾਰ ਲਈ ਕਿੱਡਾ ਦੁੱਖ ਹੁੰਦਾ, ਇੱਕ ਛੋਟੀ ਜੀ ਬੱਚੀ ਦੇ ਬਾਪ ਦਾ ਚਲੇ ਜਾਣਾ ਪਰਿਵਾਰ 'ਚ ਕਿੱਡਾ ਦੁੱਖ ਹੁੰਦਾ, ਔਰ ਜਦੋਂ ਬੱਚੀ ਦੇ ਸਾਹਮਣੇ ਇਹ ਵੀਡੀਓ ਜਾਊਗੀ ਉਹਦੀ ਆਪਣੇ ਨਾਨੇ ਪ੍ਰਤੀ ਕੀ ਪ੍ਰਤੀਬਿੰਬ ਬਣਨਾ ਹੈ ਭਲਾ। ਔਰ ਮੈਂ ਥੋੜ੍ਹਾ ਜਿਹਾ ਇੱਕ ਹੋਰ ਦੱਸ ਦਿੰਦਾ, ਮੇਰਾ ਵੀ ਮਨ ਭਾਵੁਕ ਜਿਹਾ ਹੋ ਗਿਆ ਭਾਈ ਖੋਸਾ ਜੀ ਤੁਹਾਡੀ ਗੱਲ ਸੁਣ ਕੇ ਕਿ ਪਰਿਵਾਰ ਦਾ ਇੱਕ ਜੀਅ ਚਲ ਗਿਆ ਅਤੇ ਪਰਿਵਾਰ ਦੇ ਹੀ ਜੀਆਂ ਦੇ ਉੱਪਰ
बिना किसी तथ्यों के सबूतों दो दे आधार तो उदा ही इल्जामबाजी बाजी करी जानी। और प्रीत सैनी की जिहड़ी वाइफ हैगी आ जिहदे ते इल्जाम लाया जा रहा है कि सहुरा उहदी जिहड़ी बेटी आ भाव के प्रीत सैनी की वाइफ वो व्हीलचेयर ते आ उह और उहदा इलाज चल रहा उहदा ओपरेट होना और उस ओपरेट दे उपर मोटा खर्चा होना हैगा और सहुरा उन्ना खर्चा कर नहीं सकता हैगा और वो प्रीत सैनी पूरा सहयोग करता सगा आपकी वाइफ के उपर पूरा खर्चा करता सगा और सहुरा आ सारा कुछ कर जूंगा क्या बात। हाँ जी बड़ा मन दुखी होंदा जी। नहीं देखो एक एक बंदा दे हाल दी कड़ी हैंडीक्राफ्ट होई भावे वह कुड़ी नूं लई फिरदा आ व्हीलचेयर दे ते अपनी धी दा इलाज भी करा रहा और अपने बेटे अपने जवाई दियां अंतम रस्मां भी निभा रहा सारा कुछ कर रहा यार तुसी उस बंदे नूं एड्डी वड्डी पीड़ा दे रहे हो मैं लक दी लाण तां सानूं शर्म होनी चाहीदी साडे समाज विच एडा वड्डा भी नकार नहीं होना चाहीदा कि चंद व्यूआं दे पिछे लग के असी किसी की किरदार खुशी कर दिए। दैन अगली गल इहदे च कहां कि छंके सारिआं ते ही आ जी बहुत कुछ साडे ढिड च पिया होया जिहड़ा असी सोशल मीडिया ते कढ नहीं सकदे बहुत सारिआं ते शंके हैगे आ जी। मैं भाई खोसे जी टीआरपी लैण दे वास्ते ना टीआरपी लैण दे वास्ते मैं भी तुहानूं उह सवाल नहीं करना चाहूंगा भी की चलदा दिमाग दे विच घुमा घुमा के मैं भी नहीं चाहता है क्योंकि पता ही नहीं है जी गल मैं तो को भी एवं कटवाई जमा पे बोल दो भाई खोसा जी कुछ ना कुछ बोल देन मैं भी नहीं चाहूंगा मैं भी नहीं बार बार पूछता मैं चाह के भी बोलांगा नहीं क्योंकि देखो साडा काम मैं आपां प्रीत सिंह सैनी की चार तरीक की मौत हुई हुई है ना जी जी ते आपां खुल के कल संस्कार वेले दो गल्लां कीतियां ने ते जां अज कर रहे हैं जी इथे लोग जिन्हां ने प्रीत सिंह सैनी का बूआ नहीं लंघ के वेख्या जी उन्होंने बहुत बहुत वड्डे खुलासे भी किए और जदों उन्होंने फिर गल की फोन से बाद चो भजदे भी नजर आए जी भी नहीं सानू तो भाई साहब पता नहीं असीं तो फलानी आडियो कॉल सुन के आ करता। देखो सुनी सुनाई गल ना करो जी उन्दे जिहड़ी मौत दे कारण आ उह उन्ना चिर सही नहीं मन्ने जा सकते जिन्ना क चिर मैडिकल रिपोर्ट नहीं आउंदी ते मैडिकल नूं रिपोर्ट नूं लियाउण वास्ते जिहड़ा पंजाब अपना लोकतंत्र दा चौथा थम्मा मीडिया जी मीडिया विच इन्नी जान आ कि जे कोई काम महीने विच होना ते मीडिया उह काम हफ्ते पंजां दिनां च वी करा सकदा आ जी जी हुण जिहड़ी गल करन वाली आ तुहाडे तों छुट ते बाजवे तो छुट ते जां अपनी ओदी प्रीत सिंह सैनी दी टीम तो छुट जी होर कोई पत्रकार मैनूं संस्कार ते नजर नहीं आया जी मसला जी। ए भी एक सानूं अपने गिनवार च झाती मार के नहीं वेखनी चाहीदी कि जे अज एक इंसान ने एक नौजवान ने जुरत कीती बबाकी नाल सच बोलिया ਤੁਹਾਡੀ ਪੱਤਰਕਾਰੀ ਲੈਣ ਵਿੱਚੋਂ ਸੀ ਤੇ ਤੁਸੀਂ ਜਰਨਲਿਸਟ ਘੱਟੋ ਘੱਟ ਯਾਰ ਉਹਨੂੰ ਅੰਤਮ ਵਧਾਈ ਤੇ ਦੇਣ ਚਲੇ ਜਾਂਦੇ ਉੱਥੇ ਬਹਿ ਕੇ ਕੋਈ ਸਟ੍ਰੈਟਜੀ ਬਣਾਉਂਦੇ ਉੱਥੇ ਸਟ੍ਰੈਟਜੀ ਬਣਾ ਕੇ ਜਥੇਬੰਦੀਆਂ ਨੂੰ ਨਾਲ ਲੈ ਕੇ ਸਾਂਝਾ ਪੈਨਲ ਬਣਾ ਕੇ ਉਹਦੀ ਇਨਵੈਸਟੀਗੇਸ਼ਨ ਨੂੰ ਗਾਂਹ ਤੋਰਨਾ ਸਾਡਾ ਫਰਜ਼ ਆ ਕਿ ਸਾਡਾ ਫਰਜ਼ ਆ ਪਰਿਵਾਰ ਤੇ ਇਲਜ਼ਾਮ ਲਾਈ ਜਾਣੇ ਜੀ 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 ਮੈਂ ਸਵੇਰੇ ਵੀ ਇੱਕ ਪੱਤਰਕਾਰ ਮੀਟ ਨਾ ਕਰਕੇ ਹਟਿਆ ਚਲੋ ਕੋਈ ਸੱਜਣ ਹਰਪ੍ਰੀਤ ਸਿੰਘ ਮਖੂ ਜਾਂ ਹਰਪਾਲ ਸਿੰਘ ਮਖੂ ਉਹ ਦੋ ਭਰਾ ਗੁਰਦੁਆਰਾ ਸਾਹਿਬ ਚਲੇ ਜਾਏਗਾ ਕੋਈ ਲੇਟ ਚਲੇ ਗਿਆ ਪਰੰਤੂ ਜੇ ਜਿਹੜੇ ਗਏ ਹੀ ਨਹੀਂ ਗਿਣਤੀ ਦੇ ਪੰਜ ਜਾਂ ਸੱਤਾਂ ਤੋਂ ਵੱਧ ਕੋਈ ਬੰਦਾ ਨਹੀਂ ਉੱਥੇ ਗਿਆ ਜੀ ਪੱਤਰਕਾਰੀ ਲੈਣ ਚ ਪੱਤਰਕਾਰੀ ਲੈਣ ਚ ਜੀ ਬਾਕੀ ਤਾਂ ਬਹੁਤ ਵੱਡੇ ਵੱਡੇ ਜੀ ਜੀ ਤੇ ਮਸਲਾ ਕੀ ਹੈਗਾ ਕਿ ਸਾਨੂੰ ਗੱਲਾਂ ਕਰਨੀਆਂ ਪੰਜਾਬੀ ਦੀ ਕਹਾਵਤ ਆ ਗੱਲਾਂ ਕਰਨੀਆਂ ਸਿਖਲੀਆਂ ਔਖੇ ਪਾਲਣੇ ਬੋਲ ਜੀ ਬੋਲ ਬੜੇ ਔਖੇ ਪਾਲਣੇ ਆ ਸੋ ਇਸ ਕਰਕੇ ਮੇਰੀ ਸਨੇਮਰ ਬੇਨਤੀ ਆ ਹੱਥ ਜੋੜ ਕੇ ਉਹਨਾਂ ਵੀਰਾਂ ਨੂੰ ਜਿਹੜੇ ਵੀਰਾਂ ਨੇ ਇਹ ਤਹੱਈਆ ਕੀਤਾ ਹੋਇਆ ਆ ਕਿ ਸਾਨੂੰ ਟੀਆਰਪੀ ਚਾਹੀਦੀ ਆ ਜੀ ਸਾਨੂੰ ਹੋਰ ਸੱਚ ਝੂਠ ਦਾ ਨਹੀਂ ਸਾਨੂੰ ਮਸਲਾ ਕੀ ਆ ਸਾਨੂੰ ਟੀਆਰਪੀ ਚਾਹੀਦੀ ਆ ਤੁਹਾਡੀ ਗੱਲ ਕਹਿਣ ਨਾਲ ਕਿੰਨੇ ਰਿਸ਼ਤਿਆਂ ਨੂੰ ਸੱਟ ਵੱਜਦੀ ਆ ਕਿੰਨੇ ਰਿਸ਼ਤੇ ਤਾਰ ਤਾਰ ਹੋ ਸਕਦੇ ਆ ਜੀ ਸਾਨੂੰ ਅਕਲ ਨੂੰ ਹੱਥ ਮਾਰਨਾ ਚਾਹੀਦਾ ਸ਼ਰਮ ਨੂੰ ਹੱਥ ਮਾਰਨਾ ਚਾਹੀਦਾ ਇਹੋ ਜਿਹੀਆਂ ਬੇਹੂਦਾ ਹਰਕਤਾਂ ਨਹੀਂ ਕਰਨੀਆਂ ਚਾਹੀਦੀਆਂ ਜੀ ਤੇ ਅਗਲੀ ਗੱਲ ਹੁਣ ਇਨਵੈਸਟੀਗੇਸ਼ਨ ਜਿਹੜੀ ਪੁਲਿਸ ਆਪਣੀ ਪੁਲਿਸ ਦੀ ਇਨਵੈਸਟੀਗੇਸ਼ਨ ਆ ਉਹ ਆਪਣੇ ਤਰੀਕੇ ਨਾਲ ਚੱਲ ਰਹੀ ਆ ਉਹ ਆਪਣਾ ਕੰਮ ਕਰ ਰਹੇ ਆ ਤੁਹਾਡੀ ਹੁਣ ਵੀ ਅਫਸਰਾਂ ਦੇ ਨਾਲ ਕਿਸੇ ਨਾਲ ਗੱਲ ਹੋ ਰਹੀ ਆ ਭਾਈ ਖੁਸੇ ਜੀ 174 ਦੀ ਕਾਰਵਾਈ ਦੇ ਤਹਿਤ ਇਹ ਸਾਰਾ ਹੋ ਗਿਆ ਆ ਸੰਸਕਾਰ ਹੋ ਗਿਆ ਆ
जी जिद्दण मेडिकल रिपोर्ट आ जाती है, मेडिकल रिपोर्ट च कुछ भी आ जाता, मैं नहीं, जी मैं अपने मुंह कुछ नहीं कहना कि की आ जाता, मैं शंका भी नहीं प्रकट करता। जदों मेडिकल रिपोर्ट आ जाती है, जिहो जी मेडिकल रिपोर्ट आ जाती है, जी ये अगले अगले पड़ाव वाल नूं इनवेस्टिगेशन तुर पेगी, उहदे विच सारिआं नूं सामना करना पऊगा। मैं तो कहना हाँ कि जो मैं मंग करदा हां तुहाडे मीडिया माडिया मीडिया के माध्यम राही कि एक महीने के उहदे मोबाइल कॉल दियां डंप जिहड़ा चुकना चुकना चाहीदा आ प्रशासन ने। जी बिल्कुल, ਉਹਦੇ ਵਿੱਚ ਕਿਹਨੇ ਉਹਨੂੰ ਕਾਲ ਕੀਤੀਆਂ, ਕਿੱਥੋਂ ਜ਼ਿਆਦੀਆਂ ਕਾਲਾਂ ਆਈਆਂ, ਕਿਹੜੇ ਬੰਦੇ ਉਹਦੇ ਇਨ ਟੱਚ 'ਚ ਰਹੇ, ਕਿਹੜੇ ਬੰਦੇ ਨੇ ਉਹਨੂੰ ਥ੍ਰੈਟ ਕੀਤਾ, ਹੋ ਸਕਦਾ ਕੋਈ ਜ਼ਿਆਦਾ ਨੇੜਲਾ ਹੀ ਹੋਵੇ ਜਿਹਨੇ ਉਹਨੂੰ ਥ੍ਰੈਟ ਕੀਤਾ ਹੋਵੇ। ਜੀ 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 ਸੀਸੀਟੀਵੀ ਫੁਟੇਜ ਜਿਹੜੇ ਹੈਗੇ ਨੇ ਘਰ ਦੇ ਅੰਦਰ ਲੱਗੇ ਹੋਏ, ਉਹ ਵੀ ਸੀਸੀਟੀਵੀ ਸਾਰੇ ਫੁਟੇਜ ਦੀ ਜਿਹੜੀ ਜਿਹੜੀ ਘਰ ਵਿੱਚ ਸੀਸੀਟੀਵੀ ਫੁਟੇਜ ਆ ਉਹਨੂੰ ਖੰਗਾਲਿਆ ਜਾਣਾ ਜ਼ਰੂਰੀ ਹੈਗਾ। ਬਹੁਤ ਕੁਝ ਉਹ ਕਰ ਵੀ ਰਹੇ ਆ ਤੇ ਬਹੁਤ ਕੁਝ ਕਰਨ ਦੀ ਜ਼ਰੂਰਤ ਆ। ਜੀ ਅਗਲੀ ਗੱਲ ਹੈਗੀ ਆ ਕਿ ਮੇਨ ਫੇਰ ਉੱਥੇ ਹੀ ਗੱਲ ਆ ਜਾਂਦੀ ਕਿ ਜਿੱਦਣ ਰਿਪੋਰਟ ਆ ਜਾਂਦੀ ਆ, ਜਿਹੜੀ ਹੁਣ ਰਿਪੋਰਟ ਉਹ ਕਹਿੰਦੇ ਆ ਜੀ 12 ਦਿਨ 15 ਦਿਨ ਲੱਗਣਗੇ, ਜਿਹੜੇ ਸੱਜਣ ਇੰਨਾ ਰੌਲਾ ਮੀਡੀਆ ਤੇ ਉੱਥੇ ਪਾ ਰਹੇ ਆ ਜੀ ਆਹ ਹੋ ਗਿਆ ਜੀ ਵਾਹ ਹੋ ਗਿਆ, ਉਹਨਾਂ ਸੱਜਣਾਂ ਨੂੰ ਬੇਨਤੀ ਆ ਵੀ ਚੱਲੇ ਆਪਾਂ ਸਾਰਿਆਂ ਨੇ ਜਾਣਾ, ਜੀ ਵਾਰੀ ਆਉਣੀ ਆ, ਜੀ ਮੇਰੀ ਵੀ ਆਉਣੀ ਆ, ਤੁਹਾਡੀ ਵੀ ਆਉਣੀ ਆ, ਤੇ ਉਹਨਾਂ ਵੀਰਾਂ ਦੀ ਵੀ ਆਉਣੀ ਆ, ਜੀ ਪਰ ਕਿਸੇ ਦੀ ਮੌਤ ਦੇ ਉੱਤੇ ਆਪਾਂ ਸਿਆਸਤ ਨਾ ਕਰੀਏ, ਰੋਟੀਆਂ ਨਾ ਸੇਕੀਏ, ਚੰਦ ਟੁੱਕੜਾਂ ਦੀ ਖਾਤਰ, ਚੰਦ ਟੁੱਕੜਾਂ ਦੀ ਖਾਤਰ ਅਸੀਂ ਰੌਲਾ ਨਾ ਪਾਈਏ। ਅਸੀਂ ਇਹ ਕਰੀਏ ਕਿ ਸਾਰੇ ਜਾਣੇ ਇਕੱਠੇ ਹੋ ਕੇ ਯੂਨਾਈਟਿਡ ਹੋ ਕੇ ਉਸ ਵੀਰ ਦੀ ਜਿਹੜੀ ਅਚੰਭੇ ਵਾਲੀ ਮੌਤ ਹੋਈ ਆ, ਜਿਹਨੇ ਸਾਰਿਆਂ ਨੂੰ ਝਚੋੜ ਕੇ ਰੱਖ ਦਿੱਤਾ, ਉਹਦੇ ਕਾਰਨਾਂ ਦਾ ਪਤਾ ਲਵਾਉਣ ਵਾਸਤੇ, ਰਿਪੋਰਟ ਜਲਦੀ ਲੈਣ ਵਾਸਤੇ ਪ੍ਰਸ਼ਾਸਨ ਤੇ ਦਬਾਅ ਬਣਾਈਏ। ਜੀ ਵਾਕਈ ਵਾਕਈ ਜੋ ਕੰਮ ਕੀਤੇ ਜਾਣ ਦੀ ਜ਼ਰੂਰਤ ਹੈ ਉਹ ਕੀਤਾ ਜਾਵੇ। ਜੀ ਭਾਈ ਖੋਸੇ ਜੀ, ਮੈਨੂੰ ਲੱਗਦਾ ਕਿ ਗੱਲਾਂ ਤਕਰੀਬਨ ਸਾਰੀਆਂ ਹੋ ਗਈਆਂ, ਕਿਉਂਕਿ ਗੱਲਾਂ ਸਾਰੀਆਂ ਬਦਲ ਜਾਣੀਆਂ, ਸਾਰੀਆਂ ਗੱਲਾਂ ਬਦਲ ਜਾਣੀਆਂ ਉਦੋਂ ਬਦਲ ਜਾਣੀਆਂ ਜਦੋਂ ਰਿਪੋਰਟ ਸਾਹਮਣੇ ਆਉਣੀ ਹੈਗੀ ਆ, ਪੋਸਟਮਾਰਟਮ ਦੀ ਜਦੋਂ ਰਿਪੋਰਟ ਸਾਹਮਣੇ ਆਉਣੀ ਆ ਉਸ ਦਿਨ ਨਵੀਂ ਗੱਲ ਹੋਣੀ ਆ, ਉਦਨ ਗੱਲਾਂ ਬਦਲਣੀਆਂ ਨੇ। ਉਸ ਤੋਂ ਪਹਿਲਾਂ ਜ਼ਹਿਰ ਦੇਤੀ ਫਲਾਨਾ ਸਾਹਮਣੇ ਆ ਗਿਆ, ਹੋਰ ਨਵਾਂ ਖੁਲਾਸਾ ਹੋ ਗਿਆ। ਮੈਨੂੰ ਇੱਕ ਪੱਤਰਕਾਰ ਹੋਣ ਦੇ ਨਾਤੇ ਮੈਂ ਵੀ ਬੇਨਤੀ ਕਰਨੀ ਚਾਹੂੰਗਾ ਸਾਰਿਆਂ ਨੂੰ ਕਿ ਆਪਾਂ ਇਸ ਕਿਸਮ ਦੀਆਂ ਗੱਲਾਂ ਕਰਕੇ TRP ਬਟੋਰਨ ਦੇ ਯਤਨ ਨਾ ਕਰੀਏ, ਇਹਦੇ ਨਾਲੋਂ ਕਰਿਆਨੇ ਦੀ ਦੁਕਾਨ ਪਾ ਲਈਏ, ਤਾਂ ਮੈਨੂੰ ਲੱਗਦਾ ਕਿ ਉਸ ਪਰਮਾਤਮਾ ਦੀ ਦਰਗਾਹ ਦੇ ਵਿੱਚ ਸਾਨੂੰ ਤਦ ਵੀ ਢੋਈ ਮਿਲ ਜਾਊਗੀ। ਜੇ ਅਸੀਂ ਸਮਝਦੇ ਹਾਂ ਨਾ ਕਿ ਅਸੀਂ ਸ਼ੁਭ ਚਿੰਤਕ ਹੈਗੇ, ਸਾਡਾ ਮਿੱਤਰ ਸੀਗਾ, ਸਾਡਾ ਪਿਆਰਾ ਸੀਗਾ, ਅਤੇ ਜੇ ਮੈਨੂੰ ਲੱਗਦਾ ਕਿ ਅਸੀਂ ਕਿਹੜਾ ਕਿਤੇ ਦੇਖਿਆ ਵੀ ਜੇ ਕਿਤੇ ਕਿਸੇ ਦੀ ਰੂਹ ਵੇਖਦੀ ਹੋਵੇ ਸਾਡੇ ਵੱਲੇ, ਤਾਂ ਮੈਨੂੰ ਲੱਗਦਾ ਕਿੰਨਾ ਜ਼ਿਆਦਾ ਹੱਸਦਾ ਹੋਊਗਾ ਸਾਡੇ ਵੱਲੇ ਵੇਖ ਕੇ ਵੀ ਆਹ ਵੇਖੋ ਮੇਰੇ ਹਮਦਰਦ, ਆਹ ਵੇਖੋ ਮੇਰੇ ਹਮੈਤੀ, ਆਹ ਮੇਰੇ ਵਾਸਤੇ ਮੇਰੇ ਜਾਣ ਤੋਂ ਬਾਅਦ ਕਰ ਕੀ ਰਹੇ ਨੇ। ਭਾਈ ਖੁਸੇ ਜੀ, ਜਿੱਦਾਂ ਤੁਸੀਂ ਆਖਿਆ ਨਾ ਕਿ ਉਹ ਕਿਸੇ ਨੂੰ ਖਰਚਾ ਨਹੀਂ ਸੀ ਕਰਨ ਦਿੰਦਾ, ਸਾਨੂੰ ਸਾਰਾ ਕੁਝ ਚੇਤੇ ਆਉਂਦਾ ਹੈਗਾ, ਗੁੱਸੇ ਗਿਲੇ, ਅਸੀਂ ਇੱਕ ਦੂਜੇ ਨਾਲ ਕਈ ਵਾਰ ਲੜ ਪੈਣਾ, ਕਈ ਵਾਰ ਇੱਕ ਦੂਜੇ ਨਾਲ ਖਿੱਚ ਪੈਣਾ, ਕਈ ਵਾਰ ਇੱਕ ਦੂਜੇ ਨਾਲ ਮਜ਼ਾਕ ਕਰਨਾ, ਕਈ ਵਾਰ ਇੱਕ ਦੂਜੇ ਨੂੰ ਕੁਛ ਕਹਿਣਾ। ਮੈਨੂੰ ਚੇਤੇ ਆ ਹਾਲੇ ਤੱਕ ਕਈ ਸੱਜਣਾਂ ਨੇ ਨਾ, ਆਹ ਥੋੜ੍ਹੇ ਦਿਨ ਪਹਿਲਾਂ ਮੈਂ ਵੇਖ ਰਿਹਾ ਸੀਗਾ ਕਿ ਨਹੀਂ ਜੀ ਤੁਸੀਂ ਇੱਕ ਉਹ ਸ਼ਖਸ ਜਿਹੜਾ ਦਾੜੀ ਕੱਟਦਾ ਹੈਗਾ ਵੀ ਉਹਨੂੰ ਐਡਾ ਵੱਡਾ ਬਣਾ ਕੇ ਪੇਸ਼ ਨਾ ਕਰੋ। ਮੈਨੂੰ ਯਾਦ ਆ ਕਿ ਉਹ ਇਹ ਗੱਲ ਕਹਿੰਦਾ ਹੁੰਦਾ ਸੀਗਾ ਕਈ ਵਾਰ, ਤੁਹਾਨੂੰ ਵੀ ਚੇਤਾ, ਇੱਕ ਸੱਜਣ ਨੇ ਇੱਕ ਦਿਨ ਸਟੇਜ ਦੇ ਉੱਪਰ ਆਖਿਆ, ਕਹਿੰਦੇ ਕਿ ਵੀਰ ਹੌਲੀ ਹੌਲੀ ਕਰਕੇ ਨਾ, ਕਹਿੰਦਾ ਹੁਣ ਤੁਸੀਂ ਖੰਡੇ ਵੱਟ ਕੇ ਪੌਲ ਛੱਕ ਕੇ ਅਤੇ ਗੁਰੂ ਵਾਲੇ ਬਣ ਜਾਓ। ਉਹ ਉਸ ਵੇਲੇ ਕੁਝ ਨਾ ਬੋਲਿਆ ਸਟੇਜ 'ਤੇ, ਉਹਨੇ ਚਾਰ ਲਫ਼ਜ਼ ਬੋਲੇ ਸੀਗੇ 5 ਮਿੰਟ ਬੋਲਣ ਤੋਂ ਬਾਅਦ, ਬਾਅਦ ਵਿੱਚ ਫਿਰ ਉਹਨੇ ਗੱਲ ਕਰੀ ਸੀ, ਕਹਿੰਦਾ ਕਿ ਸੱਜਣ ਅਤੇ ਭਾਈ ਖੋਸੇ ਜੀ, ਕਹਿੰਦਾ ਵੀ ਜਿੱਦਣ ਮੈਂ ਅੰਮ੍ਰਿਤ ਛਕਣ ਗਿਆ ਨਾ, ਕਈ ਜਣੇ ਕਹਿੰਦਾ ਮੇਰੇ ਨਾਲ ਜਾਣਗੇ। ਉਹਦੇ ਅੰਦਰ ਇੱਕ ਖਿੱਚ ਸੀਗੀ, ਇਸ ਤਮੰਨਾ ਉਹਦੇ ਅੰਦਰ ਇੱਕ ਇੱਦਾਂ ਦੀ ਵੀ ਜਿੱਦਣ ਮੈਂ ਗਿਆ ਨਾ, ਕਹਿੰਦਾ ਉੱਧਰ ਕਿੰਨੇ ਜਣੇ ਜਾਣਗੇ। ਇੱਕ ਦਿਨ ਮੈਨੂੰ ਹੱਸਦਿਆਂ ਹੋਏ ਉਹਨੇ ਇੱਦਾਂ ਵੀ ਕਿਹਾ, ਕਹਿੰਦਾ ਸੱਜਣ ਜੇ ਤੂੰ ਪਹਿਲਾਂ ਗਿਆ ਨਾ, ਅਤੇ ਕਹਿੰਦਾ ਉਹ ਇੱਕ ਦਿਨ ਮਜ਼ਾਕ ਕਰਦੇ ਹੁੰਦੇ ਜੀ ਵੀ, ਕਹਿੰਦਾ ਦੇਖੋ 4 ਜਣੇ ਨਹੀਂ ਕਹਿੰਦਾ ਉੱਥੇ ਲੱਭਣੇ, ਮੈਂ ਕਹਿੰਦਾ ਇੱਦਾਂ ਦੇ ਕੰਮ ਕਰਕੇ ਜਾਊਂਗਾ, ਵੇਖੀ ਕਹਿੰਦਾ ਕਿੰਨੀ ਦੁਨੀਆ ਆਉਂਦੀ। ਮਤਲਬ ਇੱਦਾਂ ਦੀਆਂ ਗੱਲਾਂ ਹਾਸੇ ਮਜ਼ਾਕ ਦੇ ਵਿੱਚ ਕਰਨੀਆਂ, ਸਾਰੀਆਂ ਗੱਲਾਂ ਸਾਨੂੰ ਚੇਤੇ ਆਉਣੀਆਂ ਚਾਹੀਦੀਆਂ ਹੁੰਦੀਆਂ ਨੇ, ਚੇਤੇ ਮੈਂ ਇਸ ਕਰਕੇ ਕਹਿੰਦਾ ਆਉਣੀਆਂ ਚਾਹੀਦੀਆਂ ਹੁੰਦੀਆਂ ਨੇ, ਜਦੋਂ ਆਹ ਸਾਰਾ ਕੁਝ ਜ਼ਿਹਨ ਵਿੱਚ ਘੁੰਮਦਾ ਹੁੰਦਾ ਨਾ, ਉਸ ਵੇਲੇ ਫਿਰ TRP ਭਾਲਣ ਦੀ ਇੱਛਾ ਨਹੀਂ ਮਨ ਵਿੱਚ ਹੁੰਦੀ। ਉਸ ਵੇਲੇ ਕਦੀ ਜ਼ਹਿਰ ਖਾ ਲਿਆ, ਕਦੀ ਇਹ ਹੋ ਗਿਆ, ਕਦੀ ਪਰਿਵਾਰ ਦੇ ਫਲਾਨੇ ਮੈਂਬਰ ਨੇ ਕਰ ਲਿਆ, ਉਹਦੀ ਇੱਕ ਛੋਟੀ ਜਿਹੀ ਬੱਚੀ ਆ 8 ਕੁ ਵਰਿਆਂ ਦੀ, ਉਹਦੇ ਜ਼ਿਹਨ ਦੇ ਉੱਪਰ ਕੀ ਅਸਰ ਹੁੰਦਾ ਹੋਊਗਾ ਸਾਡੇ ਕਿਹੜੇ ਲਫ਼ਜ਼ ਬੋਲਣ ਦੇ ਨਾਲ। ਸਾਨੂੰ ਬਹਿ ਕੇ ਥੋੜ੍ਹਾ ਜਿਹਾ ਉਹ ਵੀ ਸੋਚ ਲਈਏ, ਇੱਕ ਵੀਡੀਓ ਘੱਟ ਬਣਾ ਲਈਏ, ਕੋਈ ਗੱਲ ਨਹੀਂ, ਵੀਲਚੇਅਰ ਦੇ ਉੱਪਰ ਬੈਠੀ ਹੋਈ ਉਹਦੀ ਵਾਈਫ, ਉਹਦੇ ਚਿੱਤ ਦੇ ਉੱਪਰ ਕੀ ਬੀਤਦੀ ਹੋਊਗੀ, ਜਿਸ ਮਾਂ ਅਤੇ ਪਿਓ ਨੇ ਜਨਮ ਦਿੱਤਾ ਉਹਦੇ ਉਹਨਾਂ ਦੇ ਚਿੱਤ ਦੇ ਉੱਪਰ ਕੀ ਬੀਤਦੀ ਹੋਊਗੀ। ਥੋੜ੍ਹਾ ਜਿਹਾ ਆਪਾਂ ਇਸ ਗੱਲ ਬਾਰੇ ਵੀ ਸੋਚ ਲਈਏ, ਥੋੜ੍ਹੇ ਦਿਨ ਹੋਰ ਇੰਤਜ਼ਾਰ ਕੀਤਾ ਜਾ ਸਕਦਾ, ਬੜੇ ਮਸਲੇ ਅਤੇ ਮੁੱਦੇ ਹੋਰ ਹੈਗੇ ਆ ਜਿਹਨਾਂ ਦੇ ਉੱਪਰ ਗੱਲ ਕਰ ਕਰਕੇ TRP ਭਾਲੀ ਜਾ ਸਕਦੀ ਹੈ। ਔਰ ਭਾਈ ਖੋਸੇ ਜੀ, ਮੈਨੂੰ ਲੱਗਦਾ ਕਿ ਬਹੁਤ ਕੁਛ ਚਿੱਤ ਕਰਦਾ ਬੋਲਣ ਨੂੰ, ਰੋਣ ਨੂੰ ਵੀ ਚਿੱਤ ਕਰਦਾ। ਕੱਲ੍ਹ ਵੇਖਿਆ ਤੁਸੀਂ, ਆਪਾਂ ਸਾਰੇ ਉੱਥੇ ਸੀਗੇ, ਕਿੰਨੇ ਲੋਕ, ਉਹ ਮਾਵਾਂ, ਉਹ ਭੈਣਾਂ ਜਿਹਨਾਂ ਦਾ ਪ੍ਰੀਤ ਸੈਣ ਜੀ ਨਾਲ ਕੋਈ ਰਿਸ਼ਤਾ ਨਹੀਂ ਹੈਗਾ, ਭੈਣ ਅਤੇ ਭਰਾ ਅਤੇ ਕੁਦਰਤੀ, ਚਲੋ ਵਾਹਿਗੁਰੂ ਨੇ ਸੰਬੰਧ ਬਣਾਏ ਹੈਗੇ ਆ, ਉਹਨਾਂ ਨੇ ਰਹਿਣਾ ਭੈਣ ਭਰਾ, ਪਰ ਬਾਕੀ ਜਿਹੜੇ ਰਿਸ਼ਤਾ ਜੋੜਦੇ ਆ, ਤੱਕ ਕੇ ਜੋੜਦੇ ਆ, ਰਿਸ਼ਤਾ ਤੱਕ ਕੇ ਜੋੜਦੇ ਆ, ਔਰ ਕਿੰਨੇ ਭੈਣ ਭਰਾ ਉਹ ਵੀ ਆਏ ਹੋ ਸਕੇ ਉੱਥੇ,
उन्हां दी अखां दे विचों भी परल परल हंझू वगदे सीगे, लोकां ने वेख्या उत्थे वीडियोज़ दे विच भी लोकां ने वेख्या हैगा। तो जिस दिन भोग पैना हैगा उदन भी जांदे जांदे थोड़ा जिहा जरूर दस दिओ, परिवार दे नाल गल हुई सी थोड़ी देर पहलों, दसदे सीगे कि कल नूं आउण वाली कल नूं अस्त चुगे जाणे आ और अपने पाठ आरंभ कर दिते जाणगे, भोग दे बारे थोड़ा जिहा तुसीं दस दिओ। ते इक दी होर कोई बेनती हैगी ते उह भी कर दिओ भाई खुशी जी जांदे जांदे। नहीं चलो अंगीठा संभालना मतलब गुरमत मर्यादा अनुसार ते आपां अंगीठा संभालना कहिंदे आ, चलो परिवारां दे जिद्दां दा कोई है उहनां दे रीति रिवाज असीं उहदे विच बहुता नहीं करदे जी। उह जिहड़ा अंगीठा संभालदी हैगी किरिया उह कल होणी आ, कल मिती अपनी हैगी आ जी 9, कल 9 तरीक नूं अंगीठा सां जी 9 तरीक नूं उहनां दा 9 तरीक हांजी ਸ਼ਨੀਵਾਰ ਨੂੰ ਉਹਨਾਂ ਦੇ ਨਗਰ ਜਾਜਾ ਵਿਖੇ ਹੀ ਉਹਨਾਂ ਦੀ ਅੰਤਮ ਅਰਦਾਸ ਹੋਣੀ ਆ। ਸਾਰਿਆਂ ਨੂੰ ਗੁਰਮੁਖ ਪਿਆਰਿਆਂ ਨੂੰ ਬੇਨਤੀ ਆ ਕਿ ਉਹ ਜਿਹੜਾ ਸਾਡਾ ਛੋਟਾ ਵੀਰ, ਮੈਂ ਤਾਂ ਕਹੂੰਗਾ ਰੰਗਲਾ ਸੱਜਣ, ਸਾਨੂੰ ਸਦੀਵੀ ਵਿਛੋੜਾ ਦੇ ਗਿਆ, ਸਾਨੂੰ ਉਹਦੀ ਅੰਤਮ ਅਰਦਾਸ ਵਿੱਚ ਵੱਧ ਤੋਂ ਵੱਧ ਗਿਣਤੀ ਵਿੱਚ ਸ਼ਾਮਿਲ ਹੋਣਾ ਚਾਹੀਦਾ। ਤੇ ਜਿਹੜੇ ਉਹਦੇ ਸੁਪਨੇ ਸੀਗੇ, ਜਿਹੜੇ ਉਹਦੀ ਸੋਚ ਸੀਗੀ ਕਿ ਗੁਰੂ ਘਰਾਂ ਵਿੱਚ ਪਿਆ ਹੋਇਆ ਗੰਦ, ਜਿਹੜਾ ਭ੍ਰਿਸ਼ਟ ਨਿਜ਼ਾਮ, ਜਿਹੜੀ ਗੰਦਗੀ ਪ੍ਰਬੰਧ ਦੇ ਨਾਂ ਦੇ ਉੱਤੇ ਗੰਦਗੀ ਫੈਲੀ ਹੋਈ ਆ ਜੀ, ਮੇਰੇ ਸ਼ਬਦ ਨੂੰ ਥੋੜਾ ਦੂਸਰੇ ਬੰਨੇ ਨਾ ਕੋਈ ਲਿਜਾਣ ਦੀ ਕੋਸ਼ਿਸ਼ ਕਰੇ। ਪ੍ਰਬੰਧਕਾਂ ਦੇ ਪ੍ਰਬੰਧ ਵਿੱਚ ਜਿਹੜੀਆਂ ਕਮੀਆਂ ਪੇਸ਼ੀਆਂ ਹੈਗੀਆਂ ਨੇ ਵੀ ਉਹ ਦਰੁਸਤ ਹੋਣ, ਇਹ ਇੱਛਾ ਸੀ ਪ੍ਰਬੰਧ ਦੇ ਵਿੱਚ ਪਈ ਗੰਦਗੀ ਜੀ, ਪ੍ਰਬੰਧ ਦੇ ਸੁਧਾਰ ਵਿੱਚ ਪਈ ਗੰਦਗੀ ਨੂੰ ਸਾਫ਼ ਕਰਨ ਦਾ ਜਿਹੜਾ ਬੀੜਾ ਪ੍ਰੀਤ ਸਿੰਘ ਸੈਣੀ ਨੇ ਵਿਭਾਗ, ਕਿਉਂਕਿ ਉਹਦੇ ਜਿਹੜੇ ਰੂਹਪੋਸ਼ੀ ਤੋਂ ਪਹਿਲਾਂ ਦੇ ਜਿਨ੍ਹਾਂ ਕਰਕੇ ਉਹਦੇ ਤੇ 295 ਇਹ ਲਵਾਈ ਗਈ ਸੀ, 90 ਐਪੀਸੋਡ, ਮੈਂ ਵਾਰ ਵਾਰ ਕਹਾਂਗਾ 90 ਐਪੀਸੋਡ ਜਿਹੜੇ ਹੈਗੇ ਆ ਉਹ ਜਵਾਬ ਮੰਗਦੇ ਅੱਜ ਵੀ ਪ੍ਰਬੰਧ ਕੋਲੋਂ ਜੀ। ਉਹਦਾ ਜਵਾਬ ਮੇਰਾ ਖਿਆਲ ਨਾ ਇਹ ਦੇ ਸਕੇ ਆ ਨਾ ਇਹਨਾਂ ਨੇ ਦੇ ਸਕਣਾ ਆ, ਕਿਉਂਕਿ ਜੇ ਇਹਨਾਂ ਦੇ ਇੰਨਾ ਹੀ ਇਹਨਾਂ ਦੇ ਪਰਚੇ ਵਿੱਚ ਜਾਨ ਹੁੰਦੀ ਤੇ ਮਾਨਯੋਗ ਹਾਈ ਕੋਰਟ ਇਹਨਾਂ ਦੀ ਜਿਹੜੀ ਇਹਨਾਂ ਦੇ ਸੀਨੀਅਰ ਵਕੀਲ ਖੜੇ ਹੁੰਦੇ ਸੀ ਜਿਹੜੇ ਉਮਰ ਵਿੱਚ ਵੀ ਬੜੇ ਵਡੇਰੇ ਆ ਤੇ ਜਿਹਨਾਂ ਦਾ ਤਜਰਬਾ ਵੀ ਆ ਤੇ ਜਿਹੜੇ ਮੋਟੀਆਂ ਫੀਸਾਂ ਵੀ ਲੈਂਦੇ ਆ, ਜਿਹਨਾਂ ਨੂੰ ਹਾਈ ਕੋਰਟ ਦੇ ਜੱਜ ਵੀ ਜਦੋਂ ਉਹ ਖੜ ਜਾਂਦੇ ਆ ਜਾ ਕੇ ਤੇ ਉਹ ਸੋਚਦੇ ਆ ਵੀ ਕੀ ਫੈਸਲਾ ਕਰਾਂ, ਉੱਥੇ ਉਹ ਵੀ ਹਾਰ ਗਏ ਸੀਗੇ ਤੇ ਪ੍ਰੀਤ ਸਿੰਘ ਸੈਣੀ ਨੂੰ ਬੇਲ ਗ੍ਰਾਂਟ ਹੋ ਗਈ ਸੀ। ਤੋ ਇਸ ਕਰਕੇ ਉਹ ਔਰ ਬਹੁਤੇ ਲੋਕ, ਕਈ ਮੈਂ ਇੱਕ ਹੋਰ ਛੋਟੀ ਜਿਹੀ ਕਰੈਕਸ਼ਨ ਕਲੀਅਰ ਕਰ ਜਾ, ਕਈ ਕਹਿੰਦੇ ਜੀ ਉਹਦੇ ਤੇ ਪ੍ਰੈਸ਼ਰ ਬੜਾ ਸੀ, ਉਹਦੀ ਮੌਤ ਪ੍ਰੈਸ਼ਰ ਨਾ ਹੋ ਗਈ ਆ, ਉਹਨੂੰ ਸ਼੍ਰੋਮਣੀ ਕਮੇਟੀ ਵੱਲੋਂ ਡੈਫਾਮੇਸ਼ਨ ਹੀ ਬੜੇ ਚਲੇ ਗਏ ਸੀ, ਉਹ ਏਦਾਂ ਦੀ ਉਹ ਸੱਜਣੋ ਕੋਈ ਗੱਲ ਨਹੀਂ ਹੈ। ਜਿਹੜਾ ਬੰਦਾ ਆਪਦੀ ਚੰਗੀ ਲਾਈਫ ਜਿਉਂਦਾ ਸੀ, ਬਿਲਕੁਲ ਵੈਲ ਸੈਟਲਡ ਸੀ, ਉਹਨੂੰ ਕੋਈ ਪਰਵਾਹ ਨਹੀਂ ਸੀ, ਸਾਰਾ ਕੁਝ ਆਪਣਾ ਬੜੇ ਬਾਬਾਕ ਤਰੀਕੇ ਨਾਲ ਕਰਦਾ ਸੀ, ਤੇ ਜਦੋਂ ਤੁਸੀਂ ਉਹ ਤੇ ਕ੍ਰਿਮੀਨਲ ਕੇਸ ਕਰਵਾਤਾ, ਰੂਹਪੋਸ਼ ਹੋ ਗਿਆ, ਘਰ ਛੱਡਣਾ ਪੈ ਗਿਆ, ਜਦੋਂ ਉਦੋਂ ਹੀ ਡਿਪਰੈਸ਼ਨ ਚ ਆਇਆ ਤੇ ਡੈਫਾਮੇਸ਼ਨ ਕੀ ਹੁੰਦੀ ਆ, ਸਾਰੇ ਕੇਸਾਂ ਬਾਰੇ ਸਾਡੇ ਧਿਆਨ ਵਿੱਚ ਸੀ, ਜੋ ਸਾਰੀ ਗੱਲ ਸਾਂਝੀ ਕਰਦਾ ਸੀ, ਡੈਫਾਮੇਸ਼ਨ ਕੇਸ ਦਾ ਕਿਹੜਾ ਕੋਈ ਗੱਲ ਕਰਦਾ ਗਿਆ, ਇੱਕ ਦਿਨ ਪਹਿਲਾਂ ਤੱਕ ਵੀ ਪ੍ਰੋਗਰਾਮ ਕਰਕੇ ਗਿਆ ਹੋ ਬਾਕੀ ਉਹ ਬੁਜਦਲ ਨਹੀਂ ਸੀਗਾ, ਉਹ ਕਾਇਰ ਨਹੀਂ ਸੀਗਾ, ਉਹ ਗੱਲ ਕਹਿਣ ਦੀ ਝੂਠੇ ਨੂੰ ਝੂਠਾ ਕਹਿਣ ਦੀ ਹਿੰਮਤ ਰੱਖਦਾ ਸੀਗਾ, ਬੇਬੁਨਿਆਦ ਗੱਲਾਂ ਨਾ ਕਰੋ। ਲਾਸਟ ਵਿੱਚ ਮੈਂ ਇਹੀ ਕਹਿਣਾ ਚਾਹੁੰਦਾ ਕਿ ਜਿੰਨਾ ਚਿਰ ਮੈਡੀਕਲ ਰਿਪੋਰਟ ਨਹੀਂ ਆਉਂਦੀ ਉਨਾ ਚਿਰ ਸਬਰ ਕਰ ਲਓ, ਵੈਸੇ ਹੈ ਔਖਾ ਵਾ ਜੀ, ਔਖਾ ਹੈ ਸਬਰ ਕਰਨਾ ਤੁਹਾਨੂੰ, ਜਿਹੜੇ ਲੋਕ ਇਹੋ ਜਿਹੀਆਂ ਅਫਵਾਹਾਂ ਫੈਲਾਉਂਦੇ ਆ, ਕੋਈ ਨੀ, ਰੱਬ ਦਾ ਵਾਸਤਾ ਥੋੜਾ ਜਿਹਾ ਸਬਰ ਕਰ ਲਓ, ਮੈਡੀਕਲ ਰਿਪੋਰਟ ਆ ਲੈਣ ਦਿਓ, ਫਿਰ ਤੁਸੀਂ ਜਿਹੜਾ ਰੌਲਾ ਪਾਉਣਾ ਹੋਇਆ ਪਾ ਲਿਓ, ਪਰ ਪਾਇਓ ਮੈਡੀਕਲ ਰਿਪੋਰਟ ਦੇ ਆਧਾਰ ਦੇ ਉੱਤੇ, ਪੁਲਿਸ ਇਨਵੈਸਟੀਗੇਸ਼ਨ ਜੇ ਤੁਹਾਨੂੰ ਲੱਗੂਗਾ ਨਹੀਂ ਠੀਕ ਕਰਨੀ ਤੇ ਫਿਰ ਮੇਰਾ ਖਿਆਲ ਆ ਟਿਕਟ ਲਾ ਕੇ ਇੱਥੇ ਆਉਣਾ ਚਾਹੀਦਾ, ਟਿਕਟ ਦੇ ਪੈਸੇ ਵੀ ਅਸੀਂ ਦਿਆਂਗੇ ਔਰ ਉਹਨਾਂ ਦੇ ਪਿੱਛੇ ਲੱਗ ਕੇ ਵੀ ਕੰਮ ਕਰਾਂਗੇ ਵੀ ਆਪਾਂ, ਉਹ ਅੱਗੇ ਲੱਗਣਗੇ ਮਹੀਨਾ ਖੰਡ ਇੱਥੇ ਰਹਿਣ, ਕਿਉਂਕਿ ਕਈ ਵਾਰ ਹੁੰਦਾ ਇਹ ਆ ਵੀ ਰਹਿਣਾ ਤਾਂ ਅਸੀਂ ਅਮੈਰੀਕਾ ਕਨੇਡਾ ਹੀ ਆ ਤੇ ਦਰਦ ਸਾਡੇ ਪੰਜਾਬ ਦਾ ਬਹੁਤ ਆ, ਰਾਜ ਕਰੇਗਾ ਖਾਲਸਾ, ਹੁਣ ਖਾਲਸਾ ਰਾਜ ਦੀਆਂ ਗੱਲਾਂ ਕਰਨੀਆਂ, ਖਾਲਿਸਤਾਨ ਦੀ ਗੱਲ ਕਰਨੀ ਤੇ ਆਪ ਰਹਿਣਾ ਕਨੇਡਾ ਅਮੈਰੀਕਾ, ਉੱਥੇ ਉੱਥੇ ਹੀ ਰਹਿਣਾ ਵਾ, ਆਉਣਾ ਨੀ ਹੈਗਾ, ਇੱਥੇ ਨੀ ਆਉਣਾ ਤੇ ਇੱਥੇ ਫਿਰ ਭਈਆਂ ਦੇ ਉੱਤੇ ਰਾਜ ਕਰਨਾ, ਇੱਥੇ ਸਾਰੇ ਚਲੇ ਗਏ ਬਾਹਰ, ਮਤਲਬ ਸਾਨੂੰ ਮੈਨੂੰ ਹੁਣ ਸੱਜਣ ਜੀ ਤੁਸੀਂ ਮਤਲਬ ਚੁੱਪ ਕਰਕੇ ਮੇਰੀ ਗੱਲ ਸੁਣ ਰਹੇ ਆ, ਤੁਸੀਂ ਕਿਹੜਾ ਮੇਰੇ ਮੂੰਹ ਤੇ ਹੱਥ ਰੱਖ ਦੇਣਾ, ਮੈਂ ਆਪਦੇ ਘਰ ਬੈਠਾ ਰੌਲਾ ਪਾਈ ਜਾਣਾ, ਤੁਸੀਂ ਮੇਰਾ ਸੁਣੀ ਜਾਣਾ, ਪਰ ਇਹ ਰੌਲਾ ਪਾਉਣ ਨਾਲ ਕੋਈ ਮਸਲਾ ਹੱਲ ਹੋਣ ਨਾਲ ਹੀ ਉਹ
ਉਹ ਕਹਿੰਦੇ ਹੁੰਦੇ ਗੱਲੀ ਬਾਤੀ ਮੈਂ ਵੱਡੀ ਕਰਤੂਤਨ ਵੱਡੀ ਜਿਸ਼ਾਣੀ ਗੱਲਾਂ ਬਾਤਾਂ ਨਾਲ ਵੱਡਿਆਂ ਨਹੀਂ ਬਣਿਆ ਜਾਣਾ ਕੰਮ ਕਰਕੇ ਵੱਡਿਆਂ ਬਣਿਆ ਜਾਣਾ। ਮੇਰੀ ਫੇਰ ਦੁਆਰਾ ਬੇਨਤੀ ਆ ਸੁਨੇਮਰ ਬੇਨਤੀ ਉਹਨਾਂ ਵੀਰਾਂ ਨੂੰ ਵੀ ਜਿਹਨਾਂ ਨੂੰ ਇੰਨਾ ਰਾਜ ਦਾ ਪਤਾ ਚੱਲ ਗਿਆ ਵਾ ਉਹਨਾਂ ਦੇ ਕੋਲ ਰਾਜ ਜੇ ਆ ਹੀ ਗਿਆ ਵੀ ਫਲਾਣੇ ਨੇ ਜ਼ਹਿਰ ਦਿੱਤੀ ਤੇ ਫਲਾਣੇ ਨੇ ਪੈਸੇ ਦਿੱਤੇ ਤੇ ਤੁਸੀਂ ਚੁੱਪ ਕਰਕੇ ਟਿੱਟ ਲਓ ਤੇ ਨੰਬਰ ਤੁਹਾਡੇ ਕੋਲ ਭੁਪਿੰਦਰ ਸੱਜਣ ਦਾ ਵੀ ਹੋਣਾ ਜੇ ਨਹੀਂ ਹੈਗਾ ਤੇ ਲੈ ਸਕਦੇ ਹੋ। ਮੈਂ ਆਪਦਾ ਨੰਬਰ ਬੋਲ ਦਿੰਦਾ 98723 85113 ਦੁਆਰਾ ਫਿਰ 98723 85113 ਇਹਦੇ ਤੇ ਫੋਨ ਕਰ ਦਿਓ ਪੈਸੇ ਤੁਹਾਡੀ ਟਿਕਟ ਦੇ ਪ੍ਰਬੰਧ ਕਰ ਦਿਆਂਗੇ। ਤੁਸੀਂ ਇੱਥੇ ਆਓ ਸਾਨੂੰ ਸਬੂਤ ਦੇ ਕੇ ਜਾਓ ਤੇ ਆਪਾਂ ਅਗਲੀ ਕਾਰਵਾਈ ਕਰੀਏ ਤੇ ਨਹੀਂ ਤੇ ਫਿਰ ਤੁਸੀਂ ਤਿਆਰ ਰਹੋ ਕਾਰਵਾਈ ਤੁਹਾਡੇ ਤੇ ਜ਼ਰੂਰ ਕਰਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸੋ ਦਰਸ਼ਕੋ ਭਾਈ ਖੋਸੇ ਜੀ ਦੇ ਨਾਲ ਆਪਾਂ ਗੱਲਬਾਤ ਕੀਤੀ ਆ। ਪਰਿਵਾਰ ਨੇ ਆਖਿਆ ਹੈਗਾ ਕਿ ਭਾਵੇਂ ਪ੍ਰੀਤ ਸਿੰਘ ਸੈਣੀ ਪਟਿਆਲੇ ਰਹਿੰਦਾ ਸੀਗਾ ਪਰ ਉਹਨਾਂ ਦਾ ਜਿਹੜਾ ਪੁਰਾਣਾ ਪਿੰਡ ਹੈਗਾ ਜ਼ਿਲ੍ਹਾ ਹੁਸ਼ਿਆਰਪੁਰ ਦੇ ਲਾਗੇ ਟਾਂਡਾ, ਟਾਂਡੇ ਦੇ ਬਿਲਕੁਲ ਨਾਲ ਪੈਂਦਾ ਤਕਰੀਬਨ 1 ਕਿਲੋਮੀਟਰ ਉੱਥੇ ਪਿੰਡ ਹੈਗਾ ਜਾਜਾ, ਉੱਥੇ ਵੀ ਉਹਨਾਂ ਦਾ ਪੁਰਾਣਾ ਜੱਦੀ ਘਰ ਹੈਗਾ, ਉਹਨਾਂ ਦੇ ਪਰਿਵਾਰਕ ਮੈਂਬਰ ਸਾਰੇ ਉੱਥੇ ਹੈਗੇ ਨੇ। ਪਰਿਵਾਰ ਦਾ ਕਹਿਣਾ ਹੈਗਾ ਕਿ ਜੇ ਕਿਸੇ ਨੇ ਦੁੱਖ ਦਰਦ ਵੰਡਾਉਣ ਵਾਸਤੇ ਆਉਣਾ ਹੈਗਾ ਤਾਂ ਸਾਡੇ ਜਿਹੜਾ ਪੁਰਾਣਾ ਸਾਡਾ ਜੱਦੀ ਪਿੰਡ ਹੈਗਾ ਉੱਥੇ ਹੀ ਆਓ, ਕਿਉਂਕਿ ਪਰਿਵਾਰ ਉਹਨਾਂ ਦੇ ਮਾਤਾ ਪਿਤਾ ਜੀ ਸਾਰੇ ਉਹਨਾਂ ਦੇ ਭੈਣਾਂ ਉੱਥੇ ਹੀ ਹੈਗੇ ਨੇ ਉਸ ਪਿੰਡ ਦੇ ਵਿੱਚ। ਸੋ ਭਾਈ ਖੁਸ਼ ਜੀ ਉਮੀਦ ਕਰਦੇ ਹਾਂ ਕਿ ਜਿਹੜੀਆਂ ਤੁਸੀਂ ਗੱਲਾਂ ਕੀਤੀਆਂ ਨੇ ਜਿਹੜੇ ਅਫਵਾਹਾਂ ਫੈਲਾਉਣ ਵਾਲੇ ਸੱਜਣ ਹੈਗੇ ਨੇ ਉਹ ਜ਼ਰੂਰ ਅਫਵਾਹਾਂ ਫੈਲਾਉਣ ਤੋਂ ਗੁਰੇਜ਼ ਕਰਨਗੇ, ਆਪਾਂ ਇਦਾਂ ਦੀ ਉਮੀਦ ਕਰਦੇ ਹਾਂ। ਔਰ ਅਰਦਾਸ ਕਰਦੇ ਹਾਂ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੇ ਚਰਨਾਂ ਵਿੱਚ ਕਿ ਵਾਹਿਗੁਰੂ ਜੀ ਕਿਰਪਾ ਕਰਿਓ ਜਿਹੜਾ ਉਸ ਨੌਜਵਾਨ ਦੀ ਮੌਤ ਦਾ ਕਾਰਨ ਵਾ ਅੱਜ ਨਹੀਂ ਤਾਂ ਕੱਲ੍ਹ ਉਹ ਸੱਚ ਜਿਹੜਾ ਹੂ ਬਹੂ ਸਾਡੇ ਸਾਰਿਆਂ ਦੇ ਸਾਹਮਣੇ ਆ ਜਾਵੇ, ਇੱਦਾਂ ਦੀ ਆਪਾਂ ਅਰਦਾਸ ਕਰਦੇ ਹਾਂ। ਭਾਈ ਖੁਸ਼ ਜੀ ਤੁਹਾਡਾ ਧੰਨਵਾਦ, ਤੁਸੀਂ ਰੁਝੇਵੇਂ 'ਚੋਂ ਸਮਾਂ ਕੱਢਿਆ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਗੁਰੂ ਕਿਰਪਾ ਕਰੇ ਜਿਹੜੀ ਸਾਡੇ ਅੰਦਰ ਹੋਊਗਾ ਇਹ ਉਹ ਸੁਣ ਉਹਨਾਂ ਵੀਰਾਂ ਦੇ ਵੀ ਮਨ 'ਚ ਵੱਸ ਜਾਏ ਤੇ ਅਸੀਂ ਉਹ, ਕਿਉਂਕਿ ਹੁਣ ਜਿੱਥੇ ਉਹ ਰੂਹ ਗਈ ਆ ਸਾਨੂੰ ਉਹਨੂੰ ਸ਼ਾਂਤੀ ਦੇ ਨਾਲ ਰਹਿਣ ਦੇਣਾ ਚਾਹੀਦਾ ਆ, ਅਰਦਾਸ ਕਰਨੀ ਚਾਹੀਦੀ ਆ ਜਿਹੜੀ ਤੁਸੀਂ ਕੀਤੀ ਆ ਕਿ ਸੱਚੇ ਪਾਤਸ਼ਾਹ ਕਿਰਪਾ ਕਰੋ ਸਾਨੂੰ ਸੰਜਮ ਸਬਰ ਸਿਦਕ ਭਰੋਸਾ ਦਿਓ ਤੇ ਕਿਰਪਾ ਕਰਕੇ ਉਸ ਵੀਰ ਦੇ ਜਿਹੜੇ ਵੀ ਜੋ ਵੀ ਉਹਦੇ ਨਾਲ ਵਾਪਰਿਆ ਉਹਦਾ ਸਾਰਾ ਕੁਛ ਸੱਚ ਸਾਹਮਣੇ ਲੈ ਕੇ ਆਓ। ਤੁਹਾਡੀ ਸਮੁੱਚੀ ਟੀਮ ਦਾ, ਚੈਨਲ ਦਾ, ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕੀ ਫਤਿਹ।